ਜਦੋਂ ਆਪਾਂ ਦਵਾਈਆਂ ਲੈਣ ਜਾਂਦੇ ਆ 500 ਰੁਪਏ ਦੇ ਪਰਚੀ ਪਹਿਲਾਂ ਡਾਕਟਰ ਲੈ ਲੈਂਦਾ, ਫਿਰ ਉਹ ਦਵਾਈਆਂ ਕਿੰਨੀਆਂ ਮਹਿੰਗੀਆਂ ਲਿਖ ਦਿੰਦਾ। ਉਹ ਡਾਕਟਰਾਂ ਦੇ ਚੱਕਰ ਤੋਂ ਬਚਣ ਨਾਲੋਂ ਇਹ ਨਹੀਂ ਚੰਗਾ ਕਿ ਤੁਸੀਂ એનર્ਜੀ ਡਰਿੰਕ ਆਪਦਾ ਘਰੇ ਬਣਾ ਕੇ ਬੱਚਿਆਂ ਨੂੰ ਜਿਹੜਾ ਬਿਮਾਰੀਆਂ ਤੋਂ ਬਚਾਓ, ਦਵਾਈਆਂ ਤੋਂ ਵੀ ਬਚਾਓ। ਟੀਵੀ ਲਾ ਲਿਆ, ਚਾਹੇ ਉਹਨਾਂ ਨੇ ਅੰਦਰ ਗੇਮਾਂ ਵਗੈਰਾ ਬੈਠੇ ਖੇਡਦੇ ਰਹੇ, ਚਾਹੇ ਫੋਨ ਤੇ ਲੱਗੇ ਰਹੇ, ਤੇ ਬਾਹਰ ਜਿਹੜਾ ਧੁੱਪ ਦਾ ਘੱਟ ਹੀ ਲਾਡ ਕਰਦੇ ਨੇ। ਕਈ ਜਿਹੜੀਆਂ ਗਰਲਸ ਕਰਦੀਆਂ ਨੇ, ਖਾਸ ਕਰਕੇ ਮੇਰੀ ਬੇਟੀ ਵੀ ਕਰਦੀ ਹੈ, ਮੇਰੀ ਮੰਮੀ ਰੰਗ ਕਾਲਾ ਹੋ ਜਾਊਗਾ। ਤੇ ਆਪਣੇ ਸਰੀਰ ਨੂੰ ਭਾਂਡੇ ਕਿਹੜੇ ਜ਼ਰੂਰੀ ਹੈ, ਯਾਨੀ ਕਿ ਕਿਹੜੇ ਭਾਂਡੇ 'ਚ ਆਪਾਂ ਖਾਈਏ ਤੇ ਆਪਣਾ ਸਰੀਰ ਜਿਹੜਾ ਮਜ਼ਬੂਤ ਤੇ ਤਾਕਤਵਰ ਬਣਦਾ ਹੈ। ਤੁਸੀਂ ਜਦੋਂ ਬੱਚਿਆਂ ਨੂੰ ਦੋਗੇ, ਉਹਨੂੰ ਸਵੇਰੇ ਦੋ, ਸ਼ਾਮ ਨੂੰ ਦੋ, ਤੁਹਾਡੇ ਜਿਹੜੇ ਬੱਚੇ ਆ ਉਹ ਚੁਸਤ ਫੁਰਤ ਹੋ ਜਾਣਗੇ, ਉਹਨਾਂ ਦੇ ਵਿੱਚ એનર્ਜੀ ਵੀ ਜ਼ਿਆਦੀ ਆਊਗੀ। ਤੇ ਜਦੋਂ એનર્ਜੀ ਜ਼ਿਆਦੀ ਉਹਨਾਂ ਦੇ ਅੰਦਰ ਹੋਊਗੀ, ਇਮਿਊਨਿਟੀ ਸਿਸਟਮ ਉਹਨਾਂ ਦਾ ਮਜ਼ਬੂਤ ਹੋਊਗਾ ਤੇ ਉਹਨਾਂ ਦਾ ਸਰੀਰ ਜਿਹੜਾ ਮਜ਼ਬੂਤ ਹੋ ਜਾਊਗਾ ਤੇ ਬਿਮਾਰੀਆਂ ਨਾਲ ਲੜਨ ਦੀ ਉਹਦੇ ਸਰੀਰ ਦੇ ਵਿੱਚ ਉਹਨਾਂ ਦੇ ਤਾਕਤ ਜਿਹੜੀ ਉਹ ਵੱਧ ਜਾਊਗੀ। ਲੇਡੀਜ਼ ਇੱਧਰ ਤਾਂ ਆਪਾਂ ਕੰਮ ਵਾਲੀਆਂ ਲਾਈਆਂ ਹੁੰਦੀਆਂ, ਉਧਰ ਜ਼ਿਆਦਾਤਰ ਲੇਡੀਜ਼ ਨੂੰ ਜਿਹੜਾ ਵਾ ਆਪੇ ਕੰਮ ਕਰਨਾ ਪੈਂਦਾ। ਉਹ ਤੇ ਮੈਨੂੰ ਬਹੁਤ ਫੋਨ ਆਇਆ ਸੀ ਵੀ ਜਿਨ੍ਹਾਂ ਨੂੰ ਬੈਕ ਪੇਨ ਸੀ, ਯਾਨੀ ਕਿ ਕਮਰ ਦੀ ਦਰਦ ਰਹਿੰਦੀ ਸੀ ਨਾ, ਫਿਰ ਉਹਨਾਂ ਨੇ ਇਹ ਜਿਹੜੀ ਰੈਸਪੀ ਸਾਰੀ ਇਸਤੇਮਾਲ ਕੀਤੀ ਤੇ ਉਹਦੇ ਨਾਲ ਕਹਿੰਦੇ ਸਾਡੇ ਕਮਰ ਦਰਦ ਜਿਹੜੀ ਉਹ ਠੀਕ ਹੋ ਗਈ ਹੈ ਤੇ ਅਸੀਂ ਘਰ ਦੀ ਸਾਫ਼ ਸਫਾਈ ਜਿਹੜੀ ਆਸਾਨੀ ਤਰੀਕੇ ਨਾਲ ਕਰ ਲੈਂਦੇ ਹਾਂ ਹੁਣ। ਸੋ ਮੇਰਾ ਜਿਹੜਾ ਡਰਿੰਕ ਆ ਡੇਲੀ ਦਾ ਸਰਦੀਆਂ ਦੇ ਵਿੱਚ ਉਹ ਇਹੀ ਆ ਬਸ। हेलो फ्रेंड्स, सत श्री अकाल, नमस्ते, आदाब, राम राम, जय माता दी। कैसे हो सब? स्वागत है तुहाडा सारिਆਂ ਦਾ मेरे चैनल रूप ब्लॉगर ते। फ्रेंड्स शुरू ਕਰਨ ਲੱਗੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਰੈਸਪੀ ਤੁਹਾਨੂੰ ਦੱਸਾਂਗੇ ਉਹ ਬਹੁਤ ਹੀ ਜ਼ਿਆਦਾ ਸਾਰਿਆਂ ਦੇ ਫਾਇਦੇਮੰਦ ਹੀ ਹੋਗੀ। ਬਾਕੀ ਦੂਸਰੀ ਗੱਲ ਹੈ ਕਿ ਅੱਜ ਕੱਲ ਦੇ ਮੌਸਮ ਦੇ ਹਿਸਾਬ ਨਾਲ ਉਸ ਰੈਸਪੀ ਦੀ ਜ਼ਰੂਰਤ ਵੀ ਆ, ਖਾਸ ਕਰਕੇ ਸਾਰੀਆਂ ਭੈਣਾਂ ਧਿਆਨ ਨਾਲ ਇਹ ਸਾਰੀ ਵੀਡੀਓ ਦੇਖਿਓ, ਕਿਉਂਕਿ ਜੇ ਤੁਸੀਂ ਇਹ ਰੈਸਪੀ ਆਪਣੇ ਘਰੇ ਤਿਆਰ ਕਰੋਗੇ ਤੇ ਤੁਹਾਡੇ ਘਰ ਵਿੱਚ ਜਿਹੜੀ ਬਿਮਾਰੀਆਂ ਵਾ ਉਹ ਦਾਖਲ ਨਹੀਂ ਹੋਣਗੀਆਂ। ਕਿਉਂਕਿ ਜਿਵੇਂ ਤੁਹਾਨੂੰ ਪਤਾ ਵੀ ਹੁਣ ਠੰਡ ਦਾ ਮੌਸਮ ਆ ਰਿਹਾ, ਠੰਡ ਦੇ ਵਿੱਚ ਆਪਣੇ ਖਾਣ ਪੀਣ ਦਾ ਵੀ ਉਹੋ ਜਿਹਾ ਧਿਆਨ ਨਹੀਂ ਰਹਿੰਦਾ, ਬੱਚੇ ਵੀ ਖਾਸ ਕਰਕੇ ਕੋਈ ਚੀਜ਼ ਆਪਣੇ ਖਾਣ ਵੱਲ ਧਿਆਨ ਨਹੀਂ ਦਿੰਦੇ ਹੈਗੇ। ਜਦੋਂ ਆਪਾਂ ਖੁਰਾਕ ਨਹੀਂ ਪੂਰੀ ਆਪਣੀ ਬੋਡੀ ਨੂੰ ਦਿੰਦੇ ਤੇ ਆਪਣੀ ਬੋਡੀ ਦਾ ਜਿਹੜਾ ਇਮਿਊਨਿਟੀ ਸਿਸਟਮ ਆ ਉਹ ਡਾਊਨ ਹੋ ਜਾਂਦਾ ਵਾ। ਸੋ ਬਿਮਾਰੀਆਂ ਨਾਲ ਲੜਨ ਦੀ ਸ਼ਮਤਾ ਉਹਨਾਂ ਦੇ ਸਰੀਰ ਦੀ ਘਟ ਜਾਂਦੀ ਆ। ਦੂਜੀ ਗੱਲ ਹੈ ਕਿ ਉਹਨਾਂ ਨੂੰ ਵਿਟਾਮਿਨ ਡੀ ਨਹੀਂ ਮਿਲਦੀ, ਧੁੱਪ ਨਹੀਂ ਮਿਲਦੀ ਹੈਗੀ। ਉਹ ਸਵੇਰੇ ਵਿਚਾਰੇ ਸਕੂਲ ਚਲ ਜਾਂਦੇ, ਫਿਰ ਆਉਂਦੇ ਨੇ ਟੀਵੀ ਲਾ ਲਿਆ, ਚਾਹੇ ਉਹਨਾਂ ਨੇ ਅੰਦਰ ਗੇਮਾਂ ਵਗੈਰਾ ਬੈਠੇ ਖੇਡਦੇ ਰਹੇ, ਚਾਹੇ ਫੋਨ ਤੇ ਲੱਗੇ ਰਹੇ, ਤੇ ਬਾਹਰ ਜਿਹੜਾ ਧੁੱਪ ਦਾ ਘੱਟ ਹੀ ਲਾਡ ਕਰਦੇ ਨੇ। ਕਈ ਜਿਹੜੀਆਂ ਗਰਲਸ ਕਰਦੀਆਂ ਨੇ, ਖਾਸ ਕਰਕੇ ਮੇਰੀ ਬੇਟੀ ਵੀ ਕਰਦੀ ਹੈ, ਮੇਰੀ ਮੰਮੀ ਰੰਗ ਕਾਲਾ ਹੋ ਜਾਊਗਾ। ਧੁੱਪੇ ਨਹੀਂ ਬੈਠਣਾ, ਧੁੱਪੇ ਬੈਠਣਾ ਬਹੁਤ ਜ਼ਰੂਰੀ ਹੁੰਦਾ ਹਰ ਇੱਕ ਇਨਸਾਨ ਦਾ। ਧੁੱਪ ਤੋਂ ਆਪਾਂ ਨੂੰ ਜਿਹੜੀ ਨੈਚੁਰਲ ਵਿਟਾਮਿਨ ਡੀ ਮਿਲਦੀ ਹੈ, ਵੈਸੇ ਆਪਾਂ ਦਵਾਈਆਂ ਖਾ ਖਾ ਕੇ ਲੈਂਦੇ ਆ, ਤੇ ਇਸ ਕਰਕੇ ਆਪਾਂ ਨੂੰ ਨੈਚੁਰਲ ਵਿਟਾਮਿਨ ਡੀ ਜਿਹੜੀ ਲੈਣੀ ਚਾਹੀਦੀ ਆ। ਤੇ ਬੱਚਿਆਂ ਨੂੰ ਇਹ ਜਿਹੜੀ ਮਿਲਦੀ ਨਹੀਂ, ਕਿਉਂਕਿ ਬੱਚਿਆਂ ਨੇ ਹੁਣ ਦੇਖੋ ਟਾਈਮ ਵੀ ਚੇਂਜ ਹੋ ਗਏ ਸਕੂਲ ਦੇ, ਤੇ ਉਹਨਾਂ ਨੇ 4 ਵਜੇ ਸਕੂਲੋਂ ਆਉਣਾ ਹੁੰਦਾ ਵਾ ਤੇ ਉਹਨਾਂ ਨੂੰ ਧੁੱਪ ਨਹੀਂ ਮਿਲਦੀ। ਸੋ ਉਹਨਾਂ ਦੇ ਅੰਦਰ ਜਿਹੜੀ ਸਾਰੇ ਜਿਹੜੇ ਵਿਟਾਮਿਨਾਂ ਦੀ ਕਮੀ ਹੁੰਦੀ ਰਹਿੰਦੀ ਆ। ਸੋ ਕਮੀ ਜਦੋਂ ਹੋ ਜਾਂਦੀ ਹੈ, ਸਰੀਰ ਕਮਜ਼ੋਰ ਹੋ ਜਾਂਦਾ। ਕਮਜ਼ੋਰ ਸਰੀਰ ਆ ਜਿਹੜਾ ਜਲਦੀ ਬਿਮਾਰੀ ਲੱਗਦੀ ਆ, ਖੰਘ ਜ਼ੁਕਾਮ ਬਹੁਤ ਜਲਦੀ ਹੋ ਜਾਂਦਾ। ਕਈਆਂ ਦੇ ਬੱਚੇ ਤੇ ਰੁਕ ਵੀ ਚੁੱਕੇ ਨੇ। ਸੋ ਅੱਜ ਜਿਹੜੀ ਆਪਾਂ ਵੀਡੀਓ ਬਣਾਵਾਂਗੇ ਉਹਦੇ ਵਿੱਚ ਆਪਾਂ ਸਾਰੀ ਰੈਸਪੀ ਦੱਸਾਂਗੇ, ਤੇ ਨੈਕਸਟ ਵਲੌਗ ਦੇ ਵਿੱਚ ਆਪਾਂ ਇਹ ਵੀ ਦੱਸਾਂਗੇ ਵੀ ਜੇ ਕਿਸੇ ਨੂੰ ਪ੍ਰੋਬਲਮ ਇਹ ਹੋ ਚੁੱਕੀ ਆ, ਯਾਨੀ ਖੰਘ ਜ਼ੁਕਾਮ ਜਿਵੇਂ ਲੱਗ ਚੁੱਕਾ, ਉਹਦੇ ਵਾਸਤੇ ਆਪਾਂ ਘਰੇ ਜਿਹੜੀ ਹੈ ਮੈਡੀਸਿਨ ਕਿਵੇਂ ਤਿਆਰ ਕਰ ਸਕਦੇ ਹੋ ਉਹ ਆਪਾਂ ਦੱਸਾਂਗੇ। ਅਗਲਾ ਵਲੌਗ ਵੀ ਜਿਹੜਾ ਦੇਖਿਓ ਤੇ ਅੱਜ ਵਾਲਾ ਵੀ ਵਲੌਗ ਦੇਖਿਓ। ਸੋ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਇਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ ਰੂਪ ਬਲੌਗਰ ਨੂੰ ਸਬਸਕ੍ਰਾਈਬ ਜਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਜਿਹੜੀ ਉਹ ਜਲਦੀ ਮਿਲ ਜੇ। ਕਿਉਂਕਿ ਆਪਾਂ ਇਸ ਚੈਨਲ ਦੇ ਉੱਤੇ ਜਾਣਕਾਰੀ ਵਾਲੇ ਵੀਡੀਓ ਹੀ ਜ਼ਿਆਦਾਤਰ ਪਾਈਦੀਆਂ ਨੇ ਵੀ ਆਪਾਂ ਕਿਹੜੀ ਚੀਜ਼ ਆਪਣੇ ਸਰੀਰ ਵਾਸਤੇ ਜ਼ਰੂਰੀ ਹੈ, ਕਿਹੜੀ ਨਹੀਂ ਜ਼ਰੂਰੀ। ਵੈਸੇ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਆਪਾਂ ਸਾਰੀਆਂ ਜਾਣਕਾਰੀ ਵਾਲੀ ਵੀਡੀਓ ਪਾਈਆਂ ਵੀ ਆਪਣੇ ਸਰੀਰ ਨੂੰ ਭਾਂਡੇ ਕਿਹੜੇ ਜ਼ਰੂਰੀ ਹੈ, ਯਾਨੀ ਕਿ ਕਿਹੜੇ ਭਾਂਡੇ 'ਚ ਆਪਾਂ ਖਾਈਏ ਤੇ ਆਪਣਾ ਸਰੀਰ ਜਿਹੜਾ ਮਜ਼ਬੂਤ ਤੇ ਤਾਕਤਵਰ ਬਣਦਾ ਹੈ, ਤੇ ਕਿਹੜੀ ਆਪਾਂ ਨੂੰ ਚੀਜ਼, ਕਿਹੜੇ ਅਨਾਜ ਵਰਤਣੇ ਚਾਹੀਦੇ ਨੇ, ਕਿਹੜੇ ਮਸਾਲੇ ਨਹੀਂ ਵਰਤਣੇ ਚਾਹੀਦੇ, ਕਿਹੜੇ ਮਸਾਲੇ ਦਾ ਕੀ ਫਾਇਦਾ। ਆਪਾਂ ਸਾਰੀਆਂ ਜਾਣਕਾਰੀ ਵਾਲੀ ਵੀਡੀਓ ਆਪਣੇ ਚੈਨਲ ਤੇ ਤਿਆਰ ਕਰਕੇ ਪਾਈਆਂ। ਜਿਨ੍ਹਾਂ ਨੂੰ ਕੋਈ ਵੀ ਜਾਣਕਾਰੀ ਦੀ ਜ਼ਰੂਰਤ ਹੈ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਉਹ ਜਿਹੜੀ ਹੈ ਵੀਡੀਓ ਵੇਖ ਸਕਦੇ ਹੋ। ਜੇ ਵੀਡੀਓ ਚੰਗੀਆਂ ਲੱਗਣ ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਵਾਲੀ ਵੀਡੀਓ ਤੇ ਖਾਸ ਧਿਆਨ ਦਿਓ, ਕਿਉਂਕਿ ਬਹੁਤ ਹੀ ਸੌਖੀ ਤੇ ਸਿੰਪਲ ਤਰੀਕੇ ਨਾਲ ਇਹ ਰੈਸਪੀ ਤਿਆਰ ਹੁੰਦੀ ਆ। ਵੈਸੇ ਆਪਾਂ ਜਿਹੜੇ ਪ੍ਰੋਡਕਟ ਲੈ ਕੇ ਆਉਨੇ ਆ ਬਾਜ਼ਾਰਾਂ ਦੇ ਵਿੱਚੋਂ, ਕਈ ਜਿਹੜੇ ਜਿਮ ਜਾਂਦੇ ਨੇ ਉਹਨਾਂ ਵਾਸਤੇ ਵੀ ਖਾਸ ਆ ਵੀ ਤੁਸੀਂ ਪ੍ਰੋਟੀਨ ਵਗੈਰਾ ਲੈਣੇ ਹੋ, ਇੰਨਾ ਮਹਿੰਗਾ ਲੈਣੇ ਹੋ, ਉਹਦੇ ਵਾਸਤੇ ਤੁਸੀਂ ਜਿਹੜਾ ਇਹ ਅੱਜ ਆਪਾਂ ਡਰਿੰਕ ਜਾਨੀ ਇੱਕ ਤਿਆਰ ਕਰਨ ਲੱਗੇ ਆਪਾਂ એનર્ਜੀ ਭਰਪੂਰ, ਜਿਹਨੂੰ ਆਪਾਂ ਕਹਿ ਸਕਦੇ ਪੰਜਾਬੀ ਚ ਡਰਿੰਕ ਜਿਹੜਾ ਤਿਆਰ ਕਰਾਂਗੇ। ਤੁਸੀਂ ਜਦੋਂ ਬੱਚਿਆਂ ਨੂੰ ਦੋਗੇ, ਉਹਨੂੰ ਸਵੇਰੇ ਦੋ, ਸ਼ਾਮ ਨੂੰ ਦੋ, ਤੁਹਾਡੇ ਜਿਹੜੇ ਬੱਚੇ ਉਹ ਚੁਸਤ ਫੁਰਤ ਹੋ ਜਾਣਗੇ, ਉਹਨਾਂ ਦੇ ਵਿੱਚ એનર્ਜੀ ਵੀ ਜ਼ਿਆਦੀ ਆਊਗੀ। ਤੇ ਜਦੋਂ એનર્ਜੀ ਜ਼ਿਆਦੀ ਉਹਨਾਂ ਦੇ ਅੰਦਰ ਹੋਊਗੀ, ਇਮਿਊਨਿਟੀ ਸਿਸਟਮ ਉਹਨਾਂ ਦਾ ਮਜ਼ਬੂਤ ਹੋਊਗਾ ਤੇ ਉਹਨਾਂ ਦਾ ਸਰੀਰ ਜਿਹੜਾ ਮਜ਼ਬੂਤ ਹੋ ਜਾਊਗਾ ਤੇ ਬਿਮਾਰੀਆਂ ਨਾਲ ਲੜਨ ਦੀ ਉਹਦੇ ਸਰੀਰ ਦੇ ਵਿੱਚ ਉਹਨਾਂ ਦੇ ਤਾਕਤ ਜਿਹੜੀ ਉਹ ਵੱਧ ਜਾਊਗੀ। ਇੰਨੀ ਆਪਾਂ ਦਵਾਈਆਂ ਲੈ ਕੇ ਆਉਨੇ ਆ, ਇੰਨੇ ਆਪਾਂ ਮੈਡੀਸਿਨ ਦਿੰਨੇ ਆ, ਵਿਟਾਮਿਨ ਦਿੰਨੇ ਆ ਬੱਚਿਆਂ ਨੂੰ, ਉਹਦੇ ਨਾਲੋਂ ਤੁਸੀਂ ਇਹ ਜਿਹੜਾ ਡਰਿੰਕ ਆ ਘਰੇ ਤਿਆਰ ਕਰ ਲਓ। ਐ ਨਹੀਂ ਵੀ ਕੋਈ ਬਿਮਾਰੀ ਇਹਨੂੰ ਪੀ ਸਕਦਾ ਵਾ, ਤੁਸੀਂ ਜਿਹੜੇ ਨਾਰਮਲ ਹੋ ਸਾਰੇ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ, ਬਜ਼ੁਰਗ ਵੀ ਇਹਦਾ ਇਸਤੇਮਾਲ ਕਰ ਸਕਦੇ ਨੇ। ਬਾਕੀ ਜਿਹੜੀਆਂ
ਘਰੇ ਜਿਹੜੀਆਂ ਗ੍ਰਹਿਣੀਆਂ ਨੇ ਯਾਨੀ ਕਿ ਘਰੇ ਔਰਤਾਂ ਵਾ ਉਹ ਆਪਣੇ ਸਰੀਰ ਵੱਲ ਧਿਆਨ ਨਹੀਂ ਦਿੰਦੀਆਂ ਹੈਗੀਆਂ, ਉਹਨਾਂ ਨੂੰ ਖਾਸ ਕਰਕੇ ਜ਼ਰੂਰਤ ਹੈਗੀ ਆ ਵੀ ਇਮਿਊਨਿਟੀ ਸਿਸਟਮ ਉਹਨਾਂ ਦਾ ਮਜ਼ਬੂਤ ਹੋਊਗਾ ਤੇ ਪੂਰੇ ਘਰ ਨੂੰ ਉਹ ਲੈ ਕੇ ਚੱਲ ਸਕਦੀਆਂ ਨੇ। ਜਦੋਂ ਇੱਕ ਔਰਤ ਬਿਮਾਰ ਹੋ ਜਾਂਦੀ ਹੈ ਤੇ ਪੂਰਾ ਘਰ ਹੀ ਇੱਕ ਹਿਸਾਬ ਦਾ ਬਿਮਾਰ ਹੋ ਜਾਂਦਾ। ਸੋ ਰੈਸਪੀ ਜਿਹੜੀ ਬੜੀ ਸੌਖੀ ਆ, ਚੌਕ ਚੀਜ਼ਾਂ ਨਾਲ ਸਾਰੀ ਉਹ ਤਿਆਰ ਹੋ ਜਾਂਦੀ ਹੈ, ਕੋਈ ਜ਼ਿਆਦਾ ਖਰਚਾ ਨਹੀਂ ਹੈਗਾ ਉਹਦੇ ਵਿੱਚ ਤੇ ਜ਼ਿਆਦਾ ਉਹਦੇ ਵਿੱਚ ਝੰਜਟ ਨਹੀਂ। ਇੱਕ ਵਾਰੀ ਤੁਸੀਂ ਉਹ ਪਾਊਡਰ ਤਿਆਰ ਕਰ ਲਓਗੇ ਤੇ ਉਹਨੂੰ ਤੁਸੀਂ ਮਹੀਨਾ ਵੀ ਇਸਤੇਮਾਲ ਕਰ ਸਕਦੇ ਹੋ, 2 ਮਹੀਨੇ ਵੀ, ਜਿੰਨੀ ਕੁਆਂਟੀਟੀ 'ਚ ਤੁਸੀਂ ਬਣਾਓਗੇ। ਤੇ ਹੁਣ ਆਪਾਂ ਜਿਹੜੀ ਕੁਆਂਟੀਟੀ ਤੁਹਾਨੂੰ ਦੱਸਾਂਗੇ, ਖਾਸ ਇਹਦੇ ਵਿੱਚ ਗੱਲ ਇੱਕ ਇਹੀ ਆ ਵੀ ਤੁਸੀਂ ਇਹ ਜਿਹੜੀ ਰੈਸਪੀ ਬਣਾਉਣੀ ਆ ਉਹਦੀ ਕੁਆਂਟੀਟੀ ਦਾ ਖਾਸ ਧਿਆਨ ਦੇਣਾ ਵਾ। ਪੂਰੀ ਧਿਆਨ ਨਾਲ ਦੇਖ ਲਿਓ ਵੀ ਕਿੰਨੀ ਕੁਆਂਟੀਟੀ ਆਪਾਂ ਤੁਹਾਨੂੰ ਦੱਸੀ ਹੈ, ਕਿਉਂਕਿ ਜੇ ਇਹਦੇ ਵਿੱਚ ਕੁਆਂਟੀਟੀ ਇੱਕ ਚੀਜ਼ਾਂ ਦੀ ਘੱਟ ਵੱਧ ਹੋ ਗਈ ਨਾ ਤਾਂ ਵੀ ਉਹ ਜਿਹੜੀ ਫਾਇਦੇ ਦੀ ਜਗ੍ਹਾ ਆਪਣਾ ਨੁਕਸਾਨ ਕਰੂਗਾ, ਕਿਉਂਕਿ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਜੀ ਬਦਾਮ। ਜੇ ਜ਼ਿਆਦਾ ਬਦਾਮ ਪੈ ਗਏ ਤੇ ਉਹ ਵੀ ਗਰਮ ਹੋਣਗੇ, ਤੇ ਇਸ ਕਰਕੇ ਕੁਆਂਟੀਟੀ ਦਾ ਪੂਰਾ ਧਿਆਨ ਦਿਓ। ਸਿੰਪਲ ਜੀ ਰੈਸਪੀ ਆ, ਬਹੁਤ ਝਟਪਟ ਤਿਆਰ ਹੋਣ ਵਾਲੀ, ਪਰ એનર્ਜੀ ਭਰਪੂਰ ਆ, ਬਹੁਤ ਹੀ ਜ਼ਿਆਦਾ ਆਪਣੇ ਸਰੀਰ ਨੂੰ ਫਾਇਦਾ ਦਊਗਾ। ਕਿਉਂਕਿ ਜਿਹੜੀਆਂ ਆਪਾਂ ਚੀਜ਼ਾਂ ਆਪਾਂ ਵਿਖਾਉਣ ਲੱਗੇ ਉਹ ਆਮ ਹੀ ਆਪਣੇ ਹਰ ਘਰ ਦੇ ਰਸੋਈ ਦੇ ਵਿੱਚ ਹੁੰਦੀਆਂ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਆਪਾਂ ਕਿਹੜੀਆਂ ਚੀਜ਼ਾਂ ਇਸ ਰੈਸਪੀ ਵਾਸਤੇ ਲੈਣ ਲੱਗੇ। ਤੇ ਰੈਸਪੀ ਵਾਸਤੇ ਬਹੁਤ ਥੋੜਾ ਜਿਹਾ ਸਮਾਨ ਚਾਹੀਦਾ, ਸਾਰਿਆਂ ਘਰਾਂ 'ਚ ਹੋਣਗੇ ਆਮ ਹੀ। ਇਹ ਹੁੰਦੇ ਜੀ ਫੁੱਲ ਮਖਾਣੇ, ਤੇ ਇਹ ਹੈਗੇ ਨੇ ਬਦਾਮ, ਤੇ ਇਹ ਹੈਗੀ ਆ ਖਜੂਰ। ਖਜੂਰ ਦੀ ਜਗ੍ਹਾ ਤੇ ਤੁਸੀਂ ਛੁਹਾਰੇ ਵੀ ਜਿਹੜੇ ਇਸਤੇਮਾਲ ਕਰ ਸਕਦੇ ਹੋ। ਹੁਣ ਇਹਦੀ ਆਪਾਂ ਕੁਆਂਟੀਟੀ ਤੁਹਾਨੂੰ ਦੱਸ ਦਿੰਨੇ ਆ। ਜਿਵੇਂ 100 ਗ੍ਰਾਮ ਤੁਸੀਂ ਫੁੱਲ ਮਖਾਣੇ ਲੈ ਰਹੇ ਹੋ ਤੇ 100 ਗ੍ਰਾਮ ਹੀ ਤੁਸੀਂ ਉਹਦੇ ਵਿੱਚ ਬਦਾਮ ਰਹਿਣੇ, ਯਾਨੀ ਕਿ ਫੁੱਲ ਮਖਾਣੇ ਤੇ ਬਦਾਮ ਦੀ ਜਿਹੜੀ ਮਾਤਰਾ ਉਹ ਬਰਾਬਰ ਦੀ ਹੋਣੀ ਚਾਹੀਦੀ ਹੈ। ਜੇ ਤੁਸੀਂ 50 ਗ੍ਰਾਮ ਲੈ ਰਹੇ ਹੋ, ਜੇ ਤੁਸੀਂ 100 ਗ੍ਰਾਮ, ਜਿੰਨੀ ਤੁਹਾਡੀ ਕੁਆਂਟੀਟੀ ਤੁਸੀਂ ਬਣਾਉਣੀ ਆ ਉਹਦੀ ਸੇਮ ਜਿਹੜੀ ਦੋਵਾਂ ਚੀਜ਼ਾਂ ਦੀ ਕੁਆਂਟੀਟੀ ਹੋਣੀ ਚਾਹੀਦੀ ਹੈ। ਹੁਣ ਇਹ ਕੁਆਂਟੀਟੀ ਆਪਾਂ ਤੁਹਾਨੂੰ ਦੱਸ ਦਿੱਤੀ, ਆਪਾਂ ਇਹਦੀ ਤਿਆਰੀ ਕਰਦੇ ਹਾਂ। ਸਿੰਪਲ ਸੌਖੇ ਤਰੀਕੇ ਨਾਲ ਬਣਨੇ ਆ। ਸਭ ਤੋਂ ਪਹਿਲਾਂ ਜਿਹੜੇ ਫੁੱਲ ਮਖਾਣੇ ਆਪਾਂ ਕੜਾਈ 'ਚ ਪਾ ਲੈਣੇ ਆ ਤੇ ਇਹਨਾਂ ਨੂੰ ਸੁੱਕਿਆਂ ਨੂੰ ਭੁੰਨਣਾ, ਯਾਨੀ ਕਿ ਰੋਸਟ ਕਰਨੇ ਆ। ਤੇ ਇਹਨਾਂ ਨੂੰ ਆਪਾਂ ਸੁੱਕਿਆਂ ਨੂੰ ਥੋੜਾ ਜਿਹਾ ਭੁੰਨ ਲੈਣੇ ਆ ਤਾਂ ਕਿ ਜਿਹੜੇ ਪੀਸਣ ਦੇ ਵਿੱਚ ਆਸਾਨੀ ਹੋ ਜੇ। ਘਿਓ 'ਚ ਨਹੀਂ ਤੁਸੀਂ ਭੁੰਨਣੇ, ਖਾਸ ਧਿਆਨ ਰੱਖਣਾ ਤੁਸੀਂ, ਕਿਉਂਕਿ ਤੁਸੀਂ ਇਹਨੂੰ ਲੰਬੇ ਟਾਈਮ ਤੱਕ ਚਲਾਉਣਾ ਨਾ, ਫਿਰ ਉਹ ਜਿਹੜਾ ਸਮੈਲ ਜੀ ਆਉਣ ਲੱਗ ਪੈਂਦੀ ਆ। ਇਸ ਕਰਕੇ ਇਹਨਾਂ ਨੂੰ ਤੁਸੀਂ ਸੁੱਕਾ ਹੀ ਭੁੰਨਣਾ। ਵੈਸੇ ਜਿਹੜਾ ਕੈਲਸ਼ੀਅਮ ਭਰਪੂਰ ਵੀ ਬਹੁਤ ਹੁੰਦਾ ਫੁੱਲ ਮਖਾਣਾ, ਆਪਾਂ ਇਹਦੀ ਰੈਸਪੀ ਪਹਿਲਾਂ ਵੀ ਇੱਕ ਚੈਨਲ ਤੇ ਤਿਆਰ ਕਰਕੇ ਪਾਈ ਆ, ਉਹ ਵੀ ਜਿਹੜੀ ਆਪਣੇ ਸਰੀਰ ਵਾਸਤੇ ਬਹੁਤ ਫਾਇਦੇਮੰਦ ਆ। ਮੈਨੂੰ ਉਸ ਰੈਸਪੀ ਤੇ ਨਾ ਬਹੁਤ ਕਮੈਂਟ ਬਾਹਰੋਂ ਆਏ ਸੀ ਵੀ ਜਿਵੇਂ ਲੇਡੀਜ਼ ਇੱਧਰ ਤਾਂ ਆਪਾਂ ਕੰਮ ਵਾਲੀਆਂ ਲਾਈਆਂ ਹੁੰਦੀਆਂ, ਉਧਰ ਜ਼ਿਆਦਾਤਰ ਲੇਡੀਜ਼ ਨੂੰ ਜਿਹੜਾ ਵਾ ਆਪੇ ਕੰਮ ਕਰਨਾ ਪੈਂਦਾ। ਤੇ ਮੈਨੂੰ ਬਹੁਤ ਫੋਨ ਆਏ ਸੀ ਵੀ ਜਿਨ੍ਹਾਂ ਨੂੰ ਬੈਕ ਪੇਨ ਸੀ, ਯਾਨੀ ਕਿ ਕਮਰ ਦੀ ਦਰਦ ਰਹਿੰਦੀ ਸੀ ਨਾ, ਫਿਰ ਉਹਨਾਂ ਨੇ ਇਹ ਜਿਹੜੀ ਰੈਸਪੀ ਸਾਰੀ ਇਸਤੇਮਾਲ ਕੀਤੀ ਤੇ ਉਹਦੇ ਨਾਲ ਕਹਿੰਦੇ ਸਾਡੇ ਕਮਰ ਦਰਦ ਜਿਹੜੀ ਉਹ ਠੀਕ ਹੋ ਗਈ। ਅਸੀਂ ਇਹਦੀ ਜਿਹੜੀ ਘਰ ਦੀ ਸਾਫ਼ ਸਫਾਈ ਹੈ ਬੜੇ ਆਸਾਨ ਤਰੀਕੇ ਨਾਲ ਕਰ ਲੈਂਦੇ ਆ। ਬਾਕੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ ਉਸ ਵੀਡੀਓ ਨੂੰ, ਨਹੀਂ ਤਾਂ ਆਪਾਂ ਇਸ ਵੀਡੀਓ ਦੇ ਮਗਰ ਐਂਡ ਸਕਰੀਨ ਵੀ ਉਹਦੀ ਲਾ ਦਾਂਗੇ। ਜਿਨ੍ਹਾਂ ਨੇ ਉਹ ਰੈਸਪੀ ਦੇਖਣੀ ਹੋਵੇ ਉਹ ਵੀ ਤੁਸੀਂ ਹਮੇਸ਼ਾ ਹੀ ਬਣਾ ਕੇ ਰੱਖ ਸਕਦੇ ਹੋ, ਚਾਹੇ ਗਰਮੀ ਹੋਣ ਚਾਹੇ ਸਰਦੀਆਂ ਹੋਣ। ਤੇ ਇਹ ਵੀ ਜਿਹੜੀ ਆ ਰੈਸਪੀ ਜਿਹੜੀ ਆਪਾਂ ਬਣਾਉਣ ਜਾ ਰਹੇ ਹਾਂ, ਇਹ ਪ੍ਰੈਗਨੈਂਟ ਲੇਡੀ ਵੀ ਯੂਜ਼ ਕਰ ਸਕਦੀਆਂ ਨੇ, ਕਿਉਂਕਿ ਉਹਨਾਂ ਨੂੰ ਵੀ ਤਾਕਤ ਬਹੁਤ ਚਾਹੀਦੀ ਹੁੰਦੀ ਆ। ਤੇ ਹੁਣ ਦੇਖੋ ਫੁੱਲ ਮਖਾਣੇ ਜਿਹੜੇ ਆਪਾਂ ਰੋਸਟ ਕਰ ਲਏ ਚੰਗੀ ਤਰ੍ਹਾਂ, ਇਹਨਾਂ ਨੂੰ ਆਪਾਂ ਕੱਢ ਲੈਣੇ ਆ। ਹੁਣ ਆਪਾਂ ਫੁੱਲ ਮਖਾਣੇ ਜਿਹੜੇ ਭੁੰਨ ਕੇ ਉਹ ਕੱਢ ਲਏ। ਦੇਖੋ ਇਹਦੀ ਨਿਸ਼ਾਨੀ ਇਹ ਹੁੰਦੀ ਵੀ ਇਦਾਂ ਤੁਸੀਂ ਹੱਥ ਨਾਲ ਤੋੜੋ ਤੇ ਆਰਾਮ ਨਾਲ ਜਿਹੜਾ ਟੁੱਟ ਜਾਵੇ। ਤੇ ਹੁਣ ਆਪਾਂ ਇਸੇ ਕੜਾਈ ਦੇ ਵਿੱਚ ਜਿਹੜੇ ਬਦਾਮ ਆ ਇਹਨਾਂ ਨੂੰ ਵੀ ਥੋੜਾ ਰੋਸਟ ਕਰ ਲਾਂਗੇ। ਹੁਣ ਬਦਾਮ ਜਿਹੜੇ ਉਹ ਵੀ ਆਪਣੇ ਭੁੱਜ ਚੁੱਕੇ ਆ, ਇਹਨਾਂ ਨੂੰ ਜ਼ਿਆਦਾ ਨਹੀਂ ਤੁਸੀਂ ਲਾਲ ਕਰਨਾ, ਨਹੀਂ ਤੇ ਇਹਨਾਂ ਦਾ ਟੇਸਟ ਜਿਹੜਾ ਚੇਂਜ ਹੋ ਜੂ। ਹੁਣ ਗੈਸ ਕਰ ਦਿੱਤਾ ਆਪਾਂ ਬੰਦ। ਹੁਣ ਜਿਹੜੇ ਫੁੱਲ ਮਖਾਣੇ ਆਪਣੇ ਠੰਡੇ ਹੋ ਚੁੱਕੇ ਆ ਤੇ ਇਹਨਾਂ ਨੂੰ ਆਪਾਂ ਮਿਕਸੀ ਜਾਰ ਦੇ ਵਿੱਚ ਪਾ ਕੇ ਜਿਹੜੇ ਪੀਸ ਲੈਣੇ ਆ। ਤੁਸੀਂ ਬਦਾਮ ਵੀ ਨਾਲ ਹੀ ਤੇ ਨਾਲ ਹੀ ਫੁੱਲ ਮਖਾਣੇ ਵੀ ਮਿਕਸ ਕਰ ਸਕਦੇ ਹੋ, ਨਹੀਂ ਤੇ ਤੁਸੀਂ ਇਹਨਾਂ ਨੂੰ ਪੀਸ ਕੇ ਤੇ ਬਾਅਦ ਦੇ ਵਿੱਚ ਮਿਕਸ ਕਰ ਸਕਦੇ ਹੋ। ਆਪਣਾ ਜਿਹੜਾ ਮਿਕਸੀ ਦਾ ਜਾਰ ਛੋਟਾ, ਜੇ ਤੁਹਾਡਾ ਵੱਡਾ ਹੋਵੇ ਤੇ ਤੁਸੀਂ ਉਹਦੇ ਵਿੱਚ ਇਕੱਠੇ ਵੀ ਪੀਸ ਸਕਦੇ ਹੋ। ਇਹ ਦੇਖੋ ਫੁੱਲ ਮਖਾਣੇ ਜਿਹੜੇ ਆਪਾਂ ਪੀਸ ਲਿਆ, ਇਦਾਂ ਥੋੜੇ ਦਰਦਰੇ ਰੱਖਣੇ ਆ। ਉਹਦਾ ਕਾਰਨ ਇਹ ਹੈ ਕਿ ਜਦੋਂ ਇਹਨੂੰ ਬਾਅਦ ਚ ਆਪਾਂ ਇਸਤੇਮਾਲ ਕਰਨਾ ਵਾ ਤੇ ਉਹ ਜਿਹੜਾ ਸਾਰਾ ਦੁੱਧ ਦੇ ਵਿੱਚ ਜਿਹੜਾ ਪਾਊਡਰ ਦੇ ਥੱਲੇ ਨਾ ਲੱਗ ਜੇ, ਤੇ ਇਸ ਕਰਕੇ ਇਹਨੂੰ ਥੋੜੇ ਜਿਹੇ ਦਰਦਰੇ ਰੱਖਣੇ ਆ। ਜਿਵੇਂ ਦੋ ਕੋਈ ਮੋਟਾ ਰਹਿ ਗਿਆ ਉਹਨੂੰ ਤੁਸੀਂ ਚੁੱਕ ਸਕਦੇ ਹੋ। ਤੇ ਹੁਣ ਬਾਕੀ ਦੇ ਵੀ ਫੁੱਲ ਮਖਾਣੇ ਤੇ ਮਿਕਸ ਬਦਾਮ ਆਪਾਂ ਸਾਰਾ ਕੁਝ ਪੀਸ ਲੈਣੇ। ਹੁਣ ਇਹ ਦੇਖੋ ਬਦਾਮ ਵੀ ਸਾਰੇ ਇਹਦੇ ਵਿੱਚ ਪੀਸ ਚੁੱਕੇ ਨੇ। ਇਹ ਦੇਖੋ ਇਦਾਂ ਦਾ ਤੁਸੀਂ ਦਰਦਰਾ ਜਿਹਾ ਜਿਹੜਾ ਪਾਊਡਰ ਤਿਆਰ ਕਰਨਾ, ਜ਼ਿਆਦਾ ਬਰੀਕ ਨਹੀਂ ਕਰਨਾ।
ਤੇ ਇਹਨੂੰ ਇਹ ਜਿਹੜੇ ਫੁੱਲ ਮਖਾਣੇ ਪਹਿਲੇ ਇਹਨਾਂ ਦੇ ਵਿੱਚ ਹੀ ਸਾਰਿਆਂ 'ਚ ਮਿਕਸ ਕਰ ਦਿੰਨੇ। ਇਹ ਡਰਿੰਕ ਦਾ ਜਿਹੜਾ ਇੱਕ ਪਾਰਟ ਜਿਹੜਾ ਤਿਆਰ ਹੋ ਚੁੱਕਾ ਵਾ, ਯਾਨੀ ਕਿ ਪਾਊਡਰ ਬਣ ਚੁੱਕਾ ਵਾ। तो हुण इहदा अगला पार्ट किद्दां वा भी इहनूं ड्रिंक नूं आपां तैयार किस तरह करना वा, उहदे विच होर की ऐड करना होवे आपां तुहानूं दसदे हां। हुण आपां कढ़ाई लाती है ते हुण आपां पतीला रख लिया जी पित्तल दा, ते इहदे विच पावांगे 1 गिलास दुध, ये भी पित्तल दा दुध। खास करके तुसीं ये ड्रिंक बनाउण वास्ते जे गां दा मिल जे ते सब तो ज्यादा फायदेमंद है, क्योंकि गां दा दुध जिहड़ा शुरू तो ही आपां सुणदे आउंदे हां कि बहुत ही ज्यादा वधिया हुंदा वा, मझ दे दुध नालों भी वधिया हुंदा वा। बाकी इहदा जिहड़ा रेसिपी आपां तैयार कर रहे हां, हुण कई भैणां मैनूं कमेंट करनी है कि मैडम सानूं शुगर आ, मैडम साडा बीपी हाई आ, जां कुछ भी आ, तुसीं इहनूं ड्रिंक नूं इस्तेमाल कर सकदे हो। इहो जी कोई गल नहीं हैगी भी तुहाडा बीपी हाई आ ते तुसीं नहीं इहदा इस्तेमाल कर सकदे। हुण जिवें आपां 1 गिलास इहदा दुध रख दित्ता, ਇਹ सिर्फ आपां क्वांटिटी 1 गिलास ਦੀ ਦੱਸ ਰਹੇ ਹਾਂ ਤੁਹਾਨੂੰ, जिन्ने गिलास ਤੁਸੀਂ ਬਣਾਉਣੇ ਉਸ ਹਿਸਾਬ ਨਾਲ ਤੁਸੀਂ ਕੁਆਂਟੀਟੀ ਇਹਦੀ ਵਧਾ ਲੈਣੀ ਆ। ਆਪਾਂ ਇਦਾਂ ਨਾ ਦੇਖੋ ਭਰਿਆ ਪੂਰਾ ਚਮਚ ਆ, ਇਹ 1 ਚਮਚ ਆਪਾਂ ਇਹਦੇ ਵਿੱਚ ਪਾ ਦੇਣਾ 1 गिलास ਦੁੱਧ ਦੇ ਵਿੱਚ। ਇਹ ਤੁਸੀਂ ਬੱਚਿਆਂ ਵਾਸਤੇ ਵੀ ਇਦਾਂ ਹੀ ਇਸਤੇਮਾਲ ਕਰ ਸਕਦੇ ਹੋ, ਜਿਹੜੇ ਸਿਆਣੇ ਉਹ ਵੀ ਇਸਤੇਮਾਲ ਕਰ ਸਕਦੇ ਹੋ। ਹਾਂ ਜੇ ਛੋਟੇ ਬੱਚਿਆਂ ਵਾਸਤੇ ਤੁਸੀਂ ਇਸਤੇਮਾਲ ਕਰ ਰਹੇ ਹੋ ਤਾਂ ਕੁਆਂਟੀਟੀ ਥੋੜੀ ਜਿਹੀ ਦੀ ਘਟਾ ਸਕਦੇ ਹੋ ਤੁਸੀਂ। ਜਿਵੇਂ ਆਪਾਂ ਇਹਦੇ ਵਿੱਚ ਇਹ ਪਾਊਡਰ ਪਾ ਲਿਆ ਦੁੱਧ ਦੇ ਵਿੱਚ, ਤੇ ਗੈਸ ਆਪਾਂ ਜਿਹੜਾ ਘੱਟ ਕਰ ਦੇਣਾ, ਕਿਉਂਕਿ ਆਪਣਾ ਜਿਵੇਂ ਆਪਾਂ ਪਹਿਲਾਂ ਗੱਲਾਂ ਕਰ ਰਹੇ ਉਹਨਾਂ ਚਿਰ ਚ ਜਿਹੜਾ ਦੁੱਧ ਗਰਮ ਹੋ ਚੁੱਕਾ। ਹੁਣ ਘੱਟ ਗੈਸ ਤੇ ਇਹਨੂੰ ਆਪਾਂ ਰਿੰਨਣਾ ਹੈ, ਯਾਨੀ ਕਿ ਜਿਵੇਂ ਆਪਾਂ ਕਾੜਾ ਨਹੀਂ ਰਿੰਨਦੇ ਉਸੇ ਤਰ੍ਹਾਂ ਇਹਨੂੰ ਰਿੰਨਣਾ ਵਾ। ਜਿਵੇਂ 1 गिलास ਦੇ ਵਿੱਚ ਥੋੜੀ ਜਿਹੀ ਕੁਆਂਟੀਟੀ ਇਹਦੀ ਘਟ ਜਾਵੇ ਦੁੱਧ ਦੀ, ਤੇ ਜੇ ਪੂਰਾ ਗਾੜਾ ਜੇ ਹੋ ਜੇ ਉਦੋਂ ਤੁਸੀਂ ਇਹਦਾ ਇਸਤੇਮਾਲ ਕਰਨਾ ਪੀਣ ਵਾਸਤੇ। ਉਸ ਤੋਂ ਪਹਿਲਾਂ ਇੱਕ ਗੱਲ ਤੁਹਾਨੂੰ ਆਪਾਂ ਦੱਸਦੇ ਵੀ ਪਾਊਡਰ ਪਾ ਕੇ ਨਾਲ ਆਪਾਂ ਇਹਦੇ ਇਸਤੇਮਾਲ ਕਰਨੀ ਹੈ ਖਜੂਰ। ਜੇ ਖਜੂਰ ਨਹੀਂ ਹੈ, ਜਿਵੇਂ ਆਪਾਂ ਤੁਹਾਨੂੰ ਦੱਸਿਆ ਤੁਸੀਂ ਛੁਹਾਰੇ ਵੀ ਇੱਥੇ ਇਸਤੇਮਾਲ ਕਰ ਸਕਦੇ ਹੋ। 1 गिलास ਦੇ ਵਿੱਚ ਤੁਸੀਂ 2 ਜਿਹੜੀਆਂ ਵਾ ਖਜੂਰਾਂ ਪਾਉਣੀਆਂ ਨੇ। ਇੱਕ ਬੰਦੇ ਵਾਸਤੇ 2 ਖਜੂਰਾਂ ਜਿਹੜੀਆਂ ਬਹੁਤ ਹੁੰਦੀਆਂ ਨੇ। ਇਹਨਾਂ ਦੀ ਤੁਸੀਂ ਗਿੜਕ ਕੱਢ ਕੇ ਵੀ ਪਾ ਸਕਦੇ, ਇਦਾਂ ਵੀ ਤੁਸੀਂ ਪਾ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਦਿੰਨੇ ਆ, ਤੇ ਇਹ ਰਿੱਝਦਾ ਰਹੂਗਾ। ਜਦੋਂ ਰਿੱਝ ਕੇ ਥੋੜਾ ਜਿਹਾ 10 ਮਿੰਟ ਤੱਕ ਆਪਾਂ ਇਹਨੂੰ ਘੱਟ ਗੈਸ ਤੇ ਰਿੱਝਣ ਦੇਣਾ, ਪੂਰਾ ਹਿਲਾਉਂਦੇ ਰਹਿਣਾ ਨਾਲ ਨਾਲ, ਕਿਉਂਕਿ ਕਿਸੇ ਵੇਲੇ ਐ ਨਹੀਂ ਉਹ ਗੱਲ ਹੁੰਦੀ, ਮੇਰੇ ਤੋਂ ਵੀ ਹੋ ਜਾਂਦੀ ਹੈ ਗਲਤੀ, ਹੋਰ ਵੀ ਭੈਣਾਂ ਤੋਂ ਹੋ ਜਾਂਦੀ ਹੋ, ਕਿਸੇ ਵੇਲੇ ਪਾਊਡਰ ਜਿਵੇਂ ਜ਼ਿਆਦਾ ਬਰੀਕ ਹੋ ਜਾਏ ਥੱਲੇ ਲੱਗੂਗਾ। ਸੋ ਇਸ ਕਰਕੇ ਤੁਸੀਂ ਨਾਲ ਇਹਨੂੰ ਹਿਲਾਉਂਦੇ ਰਹਿਣਾ ਵੀ ਥੱਲੇ ਨਾ ਜਿਹੜਾ ਪਾਊਡਰ ਚਿੰਬੜੇ, ਤੇ ਪੂਰੇ ਦਾ ਪੂਰਾ ਜਿਹੜਾ ਦੁੱਧ ਦੇ ਵਿੱਚ ਹੀ ਰਚੇ। ਇਹ ਦੇਖੋ ਹੁਣ ਜਿਹੜਾ ਦੁੱਧ ਆ ਉਹ ਥੋੜਾ ਥੋੜਾ ਗਾੜਾ ਹੋਣਾ ਸ਼ੁਰੂ ਹੋ ਗਿਆ, ਤੇ ਇਹਨੂੰ ਆਪਾਂ ਰਿੱਝਣ ਦਿੰਨੇ ਆ। ਇਹ ਦੇਖੋ ਦੁੱਧ ਨੂੰ ਇਹ ਦੂਸਰਾ ਬਾਲਾ ਆ ਚੁੱਕਾ, ਤੇ ਹੁਣ ਆਪਾਂ ਇਹਦੇ ਵਿੱਚ 1 ਚਮਚ ਚੀਨੀ ਦਾ ਪਾ ਦਿੰਨੇ ਆ। ਤੁਸੀਂ ਚਾਹੋ ਤੇ ਇਹਦੇ ਵਿੱਚ ਗੁੜ ਦਾ ਇਸਤੇਮਾਲ, ਸ਼ੱਕਰ ਦਾ, ਕਿਸੇ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਤੁਸੀਂ ਚਾਹੋ ਤੇ ਇਹਨੂੰ ਇਸ ਤਰ੍ਹਾਂ ਵੀ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਆਪਾਂ ਖਜੂਰਾ ਪਾ ਚੁੱਕੇ ਆ, ਮਿੱਠੇ ਦੀ ਜ਼ਰੂਰਤ ਨਹੀਂ। ਜਿਹੜੇ ਸ਼ੂਗਰ ਵਾਲੇ ਹੋ ਤੁਸੀਂ ਨਾ ਵੀ ਮਿੱਠਾ ਪਾਓਗੇ ਤਾਂ ਵੀ ਜਿਹੜਾ ਬਹੁਤ ਜ਼ਿਆਦਾ ਟੇਸਟੀ ਲੱਗਦਾ। ਤੇ ਮੈਂ ਇਹਦੇ ਵਿੱਚ ਜਿਹੜੀ ਦੇਸੀ ਖੰਡ ਪਾਈ ਆ, ਜਿਹਦਾ ਮਿੱਠਾ ਜਿਹੜਾ ਘੱਟ ਹੁੰਦਾ। ਤੇ ਜੇ ਤੁਸੀਂ ਬੱਚੇ ਵਾਸਤੇ ਬਣਾਉਣ ਜਾ ਰਹੇ ਹੋ, ਜਿਵੇਂ ਛੋਟੇ ਬੱਚੇ, ਆਪਾਂ ਤੁਹਾਨੂੰ ਦੱਸਿਆ ਵੀ 10 ਸਾਲ ਤੋਂ ਛੋਟੇ ਬੱਚੇ ਵਾਸਤੇ ਤੁਸੀਂ ਇਹ ਡਰਿੰਕ ਬਣਾ ਰਹੇ ਹੋ, ਤੇ ਤੁਸੀਂ ਉਹਦੇ ਵਿੱਚ ਖਜੂਰ ਦਾ ਜਿਹੜਾ ਇਸਤੇਮਾਲ ਆ ਉਹ 1 ਕਰ ਦੇਣਾ ਵਾ। ਜਿਵੇਂ ਆਪਾਂ 2 ਪਾਈਆਂ ਨੇ ਤੇ ਉਹਦੇ ਵਿੱਚ ਜਿਹੜਾ 1 ਖਜੂਰ ਨੂੰ ਕਰ ਦੇਣਾ। ਹੁਣ ਇਹ ਤੀਸਰਾ ਚੌਥਾ ਮੇਰਾ ਬਾਲਾ ਆ ਚੁੱਕਾ ਹੈ, ਤੇ ਇਹਨੂੰ ਆਪਾਂ ਰਿੱਝਣ ਦਿੰਨੇ 1-2 ਮਿੰਟ ਵਾਸਤੇ ਹੋਰ। ਦੇਖੋ ਹੁਣ ਆਪਣੇ ਦੁੱਧ ਦੀ ਜਿਹੜੀ ਕੁਆਂਟੀਟੀ ਘਟ ਚੁੱਕੀ ਹੈ ਨਾ, ਤੇ ਕਲਰ ਵੀ ਇਹਦਾ ਥੋੜਾ ਚੇਂਜ ਹੋ ਗਿਆ, ਕਿਉਂਕਿ ਖਜੂਰਾਂ ਦਾ ਜਿਹੜਾ ਰਸ ਜਿਹਾ ਵੀ ਇਹਦੇ ਵਿੱਚ ਆ ਗਿਆ ਤੇ ਰੰਗ ਵੀ ਆ ਗਿਆ। ਤੇ ਹੁਣ ਆਪਾਂ ਗੈਸ ਕਰ ਦਿੰਨੇ ਆ ਜੀ ਬੰਦ। ਜੇ ਤੁਹਾਨੂੰ ਕੋਲਡ ਵਗੈਰਾ ਵਾ, ਚਾਹੇ ਜਿਵੇਂ ਖਾਂਸੀ ਜ਼ੁਕਾਮ ਆ, ਤਾਂ ਤੁਸੀਂ ਇਹਦਾ ਗਰਮ ਦਾ ਇਸਤੇਮਾਲ ਕਰੋ। ਤੇ ਮੁੜ ਕੇ ਜਿਵੇਂ ਆਪਾਂ ਤੁਹਾਨੂੰ ਦੁੱਧ ਵਾਸਤੇ ਦੱਸਿਆ ਸੀ ਨਾ ਵੀ ਉਹਦਾ ਇਸਤੇਮਾਲ ਕਰਕੇ ਤੁਸੀਂ ਬਾਅਦ ਦੇ ਵਿੱਚ ਕੀ ਕਰਨਾ, ਪਰਹੇਜ਼ ਕਰਨੇ ਆ ਵੀ ਠੰਡਾ ਪਾਣੀ ਨਹੀਂ ਤੁਸੀਂ ਪੀਣਾ ਰਾਤ ਸੌਣ ਟਾਈਮ, ਜਦੋਂ ਇਹ ਦੁੱਧੀ ਵਗੈਰਾ ਪੀ ਲੈਂਦੇ ਹੋ। ਇਹ ਵੀ ਦੁੱਧੀ ਵਾਂਗੂ ਹੀ ਬਣ ਜਾਂਦਾ, ਬਸ ਇਹਦੇ ਵਿੱਚ ਇੰਨਾ ਵਾ ਵੀ ਆਪਾਂ ਵੇਸਨ ਐਡ ਨਹੀਂ ਕੀਤਾ। ਇਹਨੂੰ ਸਵੇਰੇ ਵੀ ਪੀ ਸਕਦੇ ਹੋ ਤੁਸੀਂ, ਸ਼ਾਮ ਨੂੰ ਵੀ ਪੀ ਸਕਦੇ ਹੋ। ਮੈਂ ਖੁਦ ਇਹਦਾ ਇਸਤੇਮਾਲ ਕਰਦੀ ਹਾਂ। ਦੇਖੋ ਜਿਹੜਾ ਪਾਊਡਰ ਸੀ ਮੈਂ ਪਹਿਲਾਂ ਤਿਆਰ ਕਰਕੇ ਰੱਖਿਆ ਸੀ, ਪੂਰਾ ਡੱਬਾ ਐ ਭਰਿਆ ਸੀਗਾ, ਤੇ ਇਹ ਹੁਣ ਖਤਮ ਹੋ ਚੁੱਕਾ। ਤੇ ਹੁਣ ਆਪਾਂ ਹੋਰ ਇਹ ਜਿਹੜਾ ਪਾਊਡਰ ਤਿਆਰ ਕਰ ਲਿਆ। ਖਾਸ ਕਰਕੇ ਕਈ ਭੈਣਾਂ ਜਿਹੜੀਆਂ ਕੈਂਸਰ ਵਾਲੀਆਂ ਮੈਨੂੰ ਫੋਨ ਕਰਕੇ ਪੁੱਛਦੀਆਂ ਨੇ ਜਾਂ ਕਮੈਂਟ ਕਰਦੀਆਂ ਕਿ ਮੈਡਮ ਤੁਹਾਡੇ 'ਚ એનર્ਜੀ ਕਿੱਦਾਂ ਆਉਂਦੀ ਹੈ, ਵੀ ਤੁਹਾਨੂੰ ਵੀਕਨੈਸ ਬਹੁਤ ਹੀ ਹੋ ਜਾਂਦੀ ਜਦੋਂ ਆਪਾਂ ਕੀਮੋ ਲੱਗਦੀ ਹੈ ਨਾ, ਬਹੁਤ ਹੀ ਜ਼ਿਆਦਾ ਸਰੀਰ ਦੇ ਵਿੱਚ ਵੀਕਨੈਸ ਆ ਜਾਂਦੀ ਹੈ, ਯਾਨੀ ਕਿ ਸਰੀਰ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦਾ। ਉਹਨੂੰ ਤਾਕਤ ਦੇਣ ਵਾਸਤੇ ਨੈਚੁਰਲ ਚੀਜ਼ਾਂ ਦਾ ਆਪਾਂ ਇਸਤੇਮਾਲ ਕਰਦੇ ਹਾਂ। ਸੋ ਮੇਰਾ ਜਿਹੜਾ ਡਰਿੰਕ ਆ ਡੇਲੀ ਦਾ ਸਰਦੀਆਂ ਦੇ ਵਿੱਚ ਉਹ ਇਹੀ ਆ। ਬਸ ਇੰਨਾ ਵੀ ਮੈਂ ਇੱਕ ਟਾਈਮ ਹੀ ਲੈਂਦੀ ਆ, ਜੇ ਤੁਹਾਨੂੰ ਜ਼ਿਆਦਾ ਕਮਜ਼ੋਰੀ ਹੈ ਤੇ ਤੁਸੀਂ ਸ਼ਾਮ ਨੂੰ ਵੀ ਹੀ ਲੈ ਸਕਦੇ ਹੋ। ਤੇ ਇਹਦਾ ਜਿਹੜਾ ਇਸਤੇਮਾਲ ਉਹ ਆਪਾਂ ਤੁਹਾਨੂੰ ਦੱਸ ਦਿੱਤਾ ਵਾ, ਦੁੱਧ ਵਾਂਗੂ ਹੀ ਕਰਨਾ। ਰਾਤ ਨੂੰ ਜੇ ਤੁਹਾਨੂੰ ਕੋਲਡ ਆ ਤਾਂ ਤੁਸੀਂ ਰਜਾਈ ਦੇ ਕੋਲ ਰੱਖ ਲੈਣਾ, ਇਹਨੂੰ ਰਜਾਈ 'ਚ ਪੈਣ ਲੱਗਿਆ ਨੂੰ ਪੀ ਕੇ ਤੇ ਮੂੰਹ ਸਿਰ ਆਪਦਾ ਵਲੇਟ ਲੈਣਾ, ਪਸੀਨਾ ਆਊਗਾ, ਜਿਹੜਾ ਤੁਹਾਡਾ ਸਾਹ ਵੀ ਸੌਖਾ ਹੋ ਜਾਊਗਾ, ਕੋਲਡ ਵੀ ਤੁਹਾਡਾ ਠੀਕ ਹੋ ਜਾਊਗਾ। ਤੇ ਹੁਣ ਡਰਿੰਕ ਜਿਹੜੀ ਤਿਆਰ ਹੋ ਚੁੱਕੀ ਹੈ ਤੇ ਇਹਨੂੰ ਆਪਾਂ ਗਲਾਸ 'ਚ ਕੱਢ ਲੈਨੇ।
ਤੇ ਨਾਲ ਹੀ ਇਹਦੇ ਆਪਾਂ ਖਜੂਰਾਂ ਪਾ ਦੇਣੀਆਂ। ਤੁਸੀਂ ਹੁਣ ਇਹਦੀ ਦੁੱਧ ਨੂੰ ਰਿੰਨਣ ਦਾ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਆਪਾਂ ਪਿੱਤਲ ਦਾ ਗਲਾਸ ਇਹਦੇ ਵਿੱਚ ਦੁੱਧ ਪਾਇਆ ਸੀਗਾ ਤੇ ਇਹ ਜਿਹੜਾ ਕੱਚ ਦਾ ਗਲਾਸ ਆ ਇਹ ਵੀ ਪੂਰਾ ਨਹੀਂ ਭਰਿਆ ਹੈਗਾ। ਤੇ ਜਿਹੜਾ ਡਰਿੰਕ ਆਪਣਾ ਬਿਲਕੁਲ ਤਿਆਰ ਹੋ ਚੁੱਕਾ ਵਾ ਪੀਣ ਵਾਸਤੇ। ਤੁਸੀਂ ਸਵੇਰੇ ਬੱਚਿਆਂ ਨੂੰ ਸਕੂਲ ਜਾਣ ਤੋਂ ਪਹਿਲਾਂ ਵੀ ਇਹਨੂੰ ਬਣਾ ਕੇ ਪਿਆ ਸਕਦੇ ਹੋ, ਸ਼ਾਮ ਨੂੰ ਵੀ, ਜਿਵੇਂ ਆਪਾਂ ਤੁਹਾਨੂੰ ਦੱਸਿਆ। ਤੇ ਖਾਸ ਕਰਕੇ ਜਿਨ੍ਹਾਂ ਨੂੰ ਖੰਘ ਜ਼ੁਕਾਮ ਲੱਗਾ ਵਾ ਉਹ ਇੱਕ ਗੱਲ ਦਾ ਹੋਰ ਧਿਆਨ ਰੱਖਿਓ ਵੀ ਜੇ ਜ਼ਿਆਦਾ ਤੁਹਾਨੂੰ ਖੰਘ ਜ਼ੁਕਾਮ ਲੱਗਾ ਨਾ, ਜ਼ੁਕਾਮ ਜ਼ਿਆਦਾ, ਤੇ ਤੁਸੀਂ ਜਦੋਂ ਇਹ ਦੁੱਧ ਰਿੰਨਦੇ ਹੋ ਉਹਦੇ ਵਿੱਚ ਤੁਸੀਂ ਅੱਧਾ ਕੁ ਚਮਚ ਇਹਦੇ ਵਿੱਚ ਖਸਖਸ ਵੀ ਪਾ ਸਕਦੇ ਹੋ। ਉਹਦੇ ਨਾਲ ਵੀ ਜਿਹੜਾ ਤੁਹਾਨੂੰ ਜ਼ਿਆਦਾ ਫਾਇਦਾ ਮਿਲੇਗਾ। ਤੇ ਆਪਣਾ ਡਰਿੰਕ ਤਿਆਰ ਹੋ ਚੁੱਕਾ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਅੱਜ ਦੀ ਜਿਹੜੀ ਆਪਾਂ ਰੈਸਪੀ ਬਣਾਈ। ਬਿਲਕੁਲ ਸਿੰਪਲ ਤੇ ਸਰਲ ਤਰੀਕੇ ਦੇ ਨਾਲ ਆ ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਬੱਚਿਆਂ ਨੂੰ ਆਪਾਂ ਬਿਮਾਰੀਆਂ ਤੋਂ ਬਚਾ ਸਕਦੇ ਹਾਂ। ਕਈ ਲੋਕ ਮੈਨੂੰ ਕਮੈਂਟ ਪਤਾ ਕੀ ਕਰਨਗੇ, ਮੈਡਮ ਤੁਸੀਂ ਤਾਂ ਬਦਾਮ ਲਿਆ ਸਕਦੇ ਹੋ, ਤੁਸੀਂ ਪਾ ਲਏ। ਆਪਾਂ ਬਦਾਮ ਦਾ ਰੇਟ ਆਪਾਂ ਲਾ ਲੈਨੇ ਆ ਵੀ ਬਦਾਮ ਆਪਾਂ ਇਹਦੇ ਵਿੱਚ ਇਸਤੇਮਾਲ ਹੋਣੇ ਜੀ ਬਹੁਤ ਮਹਿੰਗੀ ਹੈ। ਨਹੀਂ ਜੀ, ਜਦੋਂ ਆਪਾਂ ਦਵਾਈਆਂ ਲੈਣ ਜਾਂਦੇ ਆ 500 ਰੁਪਏ ਦੇ ਪਰਚੀ ਪਹਿਲਾਂ ਡਾਕਟਰ ਲੈ ਲੈਂਦਾ, ਫਿਰ ਉਹ ਦਵਾਈਆਂ ਕਿੰਨੀਆਂ ਮਹਿੰਗੀਆਂ ਲਿਖ ਦਿੰਦਾ। ਉਹ ਡਾਕਟਰਾਂ ਦੇ ਚੱਕਰ ਤੋਂ ਬਚਣ ਨਾਲੋਂ ਇਹ ਨਹੀਂ ਚੰਗਾ ਕਿ ਤੁਸੀਂ એનર્ਜੀ ਡਰਿੰਕ ਆਪਦਾ ਘਰੇ ਬਣਾ ਕੇ ਬੱਚਿਆਂ ਨੂੰ ਜਿਹੜਾ ਬਿਮਾਰੀਆਂ ਤੋਂ ਬਚਾਓ, ਦਵਾਈਆਂ ਤੋਂ ਵੀ ਬਚਾਓ। ਸਾਰੀਆਂ ਨੈਚੁਰਲ ਚੀਜ਼ਾਂ ਨੇ। ਫੁੱਲ ਮਖਾਣਾ ਉਹ ਵੀ ਨੈਚੁਰਲ ਆ, ਬਦਾਮ ਵੀ ਨੈਚੁਰਲ ਆ, ਖਜੂਰ ਆ ਤੇ ਛੁਹਾਰੇ ਵੀ ਨੈਚੁਰਲ ਆ। ਨੇਚਰ ਦੇ ਨਾਲ ਆਪਾਂ ਤੁਹਾਨੂੰ ਜੁੜਨ ਨੂੰ ਕਹਿੰਦੇ ਆ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਆਪਾਂ ਜਿਹੜੇ ਨੈਚੁਰਲ ਹੀ ਵਰਤਦੇ ਆ। ਤੇ ਹੁਣ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਬਾਕੀ ਇਹ ਸਾਰੀਆਂ ਜਾਣਕਾਰੀ ਵਾਲੀ ਵੀਡੀਓ ਆਪਾਂ ਫੇਸਬੁੱਕ ਤੇ ਵੀ ਪਾਉਨੇ ਆ ਕਿਉਂਕਿ ਕਈ ਭੈਣਾਂ ਦੀ ਰਿਕੁਐਸਟ ਆ ਰਹੀ ਸੀਗੀ ਕਿ ਮੈਡਮ ਤੁਸੀਂ ਫੇਸਬੁੱਕ ਤੇ ਵੀ ਵੀਡੀਓ ਪਾਇਆ ਕਰੋ। ਹੁਣ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਸਾਰੀਆਂ ਫੇਸਬੁੱਕ ਤੇ ਪਾਉਨੇ ਆ। ਫੇਸਬੁੱਕ ਪੇਜ ਮੇਰਾ ਜਿਹੜਾ ਹੈਗਾ ਰੂ ਬਲੌਗਰ ਨਾਂ ਤੇ ਹੀ ਆ, ਤੁਸੀਂ ਜਾ ਕੇ ਫੋਲੋ ਕਰ ਸਕਦੇ ਹੋ। ਲਾਈਕ ਕਰਿਓ ਜੇ ਵੀਡੀਓ ਚੰਗੀਆਂ ਲੱਗੀਆਂ, ਸ਼ੇਅਰ ਜ਼ਰੂਰ ਕਰ ਦਿਆ ਕਰੋਗਾ ਅੱਗੇ, ਕਿਉਂਕਿ ਉਹਦੇ ਤੁਹਾਡਾ ਕੋਈ ਜ਼ਿਆਦਾ ਜ਼ੋਰ ਨਹੀਂ ਲੱਗਦਾ, ਬਸ ਤੁਹਾਡਾ ਪਿਆਰ ਹੀ ਹੈ ਜਿਹੜਾ ਮੈਨੂੰ ਮਿਲੂਗਾ। ਸੋ ਮੈਨੂੰ ਪਿਆਰ ਦੀ ਤੁਹਾਡੇ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਇਸ ਕਰਕੇ ਵੀਡੀਓ ਵੇਖ ਕੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੇ ਚੰਗੀ ਲੱਗੇ। ਹੁਣ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਇੱਕ ਜਾਣਕਾਰੀ ਵਾਲੀ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਬਾਏ।